ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਜਿਗ ਜੈਗ ਡਿਜ਼ਾਈਨ। ਦੇਖੋ ਇਹ ਇਸ ਤਰ੍ਹਾਂ ਲਹਿਰੀਆ ਵੀ ਬਣਦਾ ਤੇ ਇਹਦੀਆਂ ਸਿੱਧੀਆਂ ਲਾਸਰਾਂ ਵੀ ਜਾਂਦੀਆਂ ਨੇ। ਇਹ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਆ ਤੇ ਇਹ ਉਲਟੀ ਸਾਈਡ ਆ। ਦੇਖੋ ਉਲਟੀ ਸਾਈਡ ਤੋਂ ਵੀ ਕਿੰਨਾ ਸੋਹਣਾ ਲੱਗਦਾ ਬਣਿਆ ਹੋਇਆ ਹੈ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚਲੋ ਜੀ ਸ਼ੁਰੂ ਕਰਦੇ ਹਾਂ डिजाइन बनाना। इस डिजाइन ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 10 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 3 ਕੁੰਡੇ ਵੱਧ। ਬਾਰਡਰ ਬਣਾਉਣ ਤੋਂ ਬਾਅਦ ਜਿਸ ਤਰ੍ਹਾਂ ਪਹਿਲੀ ਸਿਲਾਈ ਮੈਂ ਇੱਥੋਂ ਬਣਾਈ ਉਹੀ ਪਹਿਲੀ ਸਿਲਾਈ ਤੁਹਾਨੂੰ ਇੱਥੋਂ ਬਣਾ ਕੇ ਦੱਸਾਂਗੇ। ਚਲੋ ਜੀ ਬਣਾਉਣੇ ਆ डिजाइन। ਪਹਿਲੀ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਬੁਣੋ ਚਾਹੇ ਬਿਨਾ ਬੁਣਿਆ ਉਤਾਰੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। इस कुंडे ਨੂੰ ਆਪਾਂ ਇਸ ਤਰ੍ਹਾਂ ਉਤਾਰਿਆ, ਇੱਕ ਕੁੰਡਾ ਸਿੱਧਾ। ਧਾਗਾ ਆਪਣੀ ਸਾਈਡ ਕਰਾਂਗੇ ਜਾਲੀ ਬਣਾਉਣ ਲਈ। ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਤੇ ਇੱਥੇ ਜਾਲੀ ਬਣਾ ਦਾਂਗੇ। ਜਿਹੜਾ ਜਾਲੀ ਨਾਲ ਕੁੰਡਾ ਵਧਿਆ ਤੇ ਉਹ 2 ਕੁੰਡਿਆਂ ਦਾ ਇੱਕ ਕੁੰਡਾ ਕਰਕੇ ਘਟ ਗਿਆ। 5 ਕੁੰਡੇ ਸਿੱਧੇ ਬਣਾਂਗੇ। 1 2 3 4 5। ਇੱਕ ਇਹ ਵਾਲਾ ਇੱਕ ਇਹ ਵਾਲਾ, ਇਹ 2 ਕੁੰਡੇ ਤੇ ਅੱਗੋਂ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ ਕਰਾਂਗੇ ਜਾਲੀ ਬਣਾਉਣ ਲਈ, ਇੱਕ ਕੁੰਡਾ ਸਿੱਧਾ ਬਣਾਂਗੇ। ਜਿਹੜਾ 2 ਕੁੰਡਿਆਂ ਦਾ ਇੱਕ ਕੁੰਡਾ ਕੀਤਾ ਤੇ ਉਹੀ ਜਾਲੀ ਬਣਾ ਕੇ ਆਪਾਂ ਨੇ ਕੁੰਡੇ ਬਰਾਬਰ ਕਰ ਲਏ। ਧਾਗਾ ਆਪਣੀ ਸਾਈਡ ਕਰਾਂਗੇ ਜਾਲੀ ਬਣਾਉਣ ਲਈ। ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ बैक साइड तो 2 कुंडियां का एक कुंडा करांगे। 5 कुंडे सीधे बनाएंगे। 1 2 3 4 5। अगे की सिलाई पा के 2 कुंडियां का एक कुंडा करांगे, जाली बनावांगे। धागा अपनी साइड लेके आवांगे, एक कुंडा सीधा बुनांगे। धागा अपनी साइड लेके आवांगे जाली बनाने लई। पहले कुंडे नूं इस तरह उल्टा के बैक साइड तो 2 कुंडियां दा एक कुंडा करांगे। 5 कुंडे सीधे, 1 2 3 4 5। ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਜਾਲੀ ਬਣਾਉਣ ਲਈ ਧਾਗਾ ਆਪਣੀ ਸਾਈਡ ਲੈ ਕੇ ਆਵਾਂਗੇ ਤੇ ਲਾਸਟ ਦੇ 2 ਕੁੰਡੇ ਸਿੱਧੇ ਬਣਾਂਗੇ। ਦੂਜੀ ਸਿਲਾਈ ਉਲਟੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੀ ਸਾਈਡ ਰੱਖ ਕੇ ਪੂਰੀ ਸਿਲਾਈ ਉਲਟੀ ਉਲਟੀ ਬਣਾਂਗੇ। इस डिजाइन च उल्टी साइड दी जिन्नियां भी सिलाइयां होणगियां सारियां अपने वल धागा रख के उल्टियां ही बुणियां जाणगियां। तीसरी सिलाई सीधी साइड, पहला कुंडा उतारांगे, 2 कुंडे सीधे बनाएंगे, 1 2। धागा अपनी साइड करांगे जाली बनाने लई। पहले कुंडे नूं उल्टा के बैक साइड तो 2 कुंडियां दा एक कुंडा करांगे ते इत्थे आपां जाली बनावांगे। 3 कुंडे सीधे, एक ये वाला कुंडा ते एक दोहां कुंडे विच अगों दी सिलाई पा के 2 कुंडियां दा एक कुंडा करांगे। धागा अपनी साइड लेके आवांगे जाली बनाउण लई। 3 कुंडे सीधे, धागा अपनी साइड जाली बनाउण लई।
ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। 3 ਕੁੰਡੇ ਸਿੱਧੇ, ਇੱਕ ਇਹ 2 ਕੁੰਡਿਆਂ ਦਾ ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ 3 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। 3 ਕੁੰਡੇ ਸਿੱਧੇ, ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ ਲਾਸਟ ਦੇ 3 ਕੁੰਡੇ ਸਿੱਧੇ, ਚੌਥੀ ਸਿਲਾਈ ਉਲਟੀ ਸਾਈਡ, ਪੂਰੀ ਸਿਲਾਈ ਉਲਟੀ ਬਣਾਂਗੇ। ਪੰਜਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, 1 2 3 3 ਕੁੰਡੇ ਸਿੱਧੇ ਬਣਾਂਗੇ। ਧਾਗਾ ਆਪਣੀ ਸਾਈਡ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇੱਕ ਕੁੰਡਾ ਸਿੱਧਾ, ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ 5 ਕੁੰਡੇ ਸਿੱਧੇ, 1 2 3 4 5। ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ ਪਹਿਲਾ ਕੁੰਡਾ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇੱਕ ਕੁੰਡਾ ਸਿੱਧਾ, ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ 5 ਕੁੰਡੇ ਸਿੱਧੇ, ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਇੱਕ ਕੁੰਡਾ ਸਿੱਧਾ, ਅੱਗੇ ਦੀ ਸਿਲਾਈ ਪਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ 4 ਕੁੰਡੇ ਸਿੱਧੇ, ਸੇਮੀ ਸਿਲਾਈ ਆਪਣੇ ਵੱਲ ਧਾਗਾ ਰੱਖ ਕੇ ਪੂਰੀ ਉਲਟੀ ਬਣਾ ਕੇ ਕੰਪਲੀਟ ਕਰਾਂਗੇ। ਸੱਤਵੀਂ ਸਿਲਾਈ ਸਿੱਧੀ ਸਾਈਡ, ਪਹਿਲਾ ਕੁੰਡਾ ਇਸ ਤਰ੍ਹਾਂ ਉਤਾਰਾਂਗੇ, 4 ਕੁੰਡੇ ਸਿੱਧੇ, 1 2 3 4। ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਦੇਖੋ ਪਹਿਲਾਂ ਆਪਾਂ 2 ਦਾ ਕਰਦੇ ਹੁੰਦੇ ਸੀ, ਇਸ ਵਾਰ ਆਪਾਂ 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਜਾਲੀ ਬਣਾਵਾਂਗੇ।
ਆਪਣੇ 2 ਕੁੰਡੇ ਕੱਟੇ ਨੇ, 1 ਜਾਲੀ ਇੱਧਰ ਬਣ ਗਈ। ਹੁਣ ਧਾਗਾ ਆਪਣੀ ਸਾਈਡ ਲਿਆਵਾਂਗੇ ਜਾਲੀ ਬਣਾਉਣ ਲਈ, ਤੇ ਇੱਥੇ ਆਪਾਂ ਇਹ 7 ਕੁੰਡੇ ਨੇ ਜਿਹੜੇ ਸਿੱਧੇ ਬਣਾਂਗੇ। ਦੇਖੀ ਇੱਕ ਇੱਧਰਲੀ ਸਾਈਡ ਜਾਲੀ ਬਣ ਗਈ, ਇੱਕ ਆਪਾਂ ਜਾਲੀ ਇੱਧਰਲੀ ਸਾਈਡ ਬਣਾਵਾਂਗੇ। 2 3 4 5 6 7 ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਦੇਖੋ ਇਸ ਤਰ੍ਹਾਂ ਇੱਕ ਜਾਲੀ ਆਪਾਂ ਇੱਧਰਲੀ ਸਾਈਡ ਤੇ ਬਣਾ ਲਈ, ਧਾਗਾ ਆਪਣੀ ਸਾਈਡ ਲਿਆਵਾਂਗੇ ਜਾਲੀ ਬਣਾਉਣ ਲਈ, ਤੇ 7 ਕੁੰਡੇ ਨੇ ਜਿਹੜੇ ਆਪਾਂ ਫੇਰ ਸਿੱਧੇ ਬਣਾਂਗੇ। 1 2 3 4 5 6 7 ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ ਪਹਿਲੇ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ ਬੈਕ ਸਾਈਡ ਤੋਂ 3 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ ਜਾਲੀ ਬਣਾਉਣ ਲਈ 5 ਕੁੰਡੇ ਸਿੱਧੇ। डिजाइन के 4 कुंडे होंगे ने, 5वां अपना जोड़ा है जे स्टिच है इनू भी आप सीधा ही बुनते हैं, तां आप 5 कुंडे बुन लेंगे। 8वीं सिलाई उल्टी साइड, धागा अपनी साइड रख के पूरी सिलाई उल्टी उल्टी बनाएंगे। देखो इन्होंने 8 सिलाइयों में जो आप बार बार रिपीट करते जाएंगे तो अपना इस तरह का डिजाइन बन के तैयार हो जाएगा। चलो जी मिलते हैं एक नवी वीडियो च नवे डिजाइन नाल। थैंक यू।